हाँ जी दोस्तों, स्वागत है तुहाडा सवेर दीआं मुख खबरां दे विच। आओ लड़ीवार गल करदे आं पंजाब ते दुनिया दीआं मुख वड्डीआं खबरां दी। वीडियो शुरू करन तों पहलां लाइक ते शेयर जरूर कर दिओ ते साडे नाल जुड़े रहण लई चैनल नूं सबसक्राइब कर लो। तां अज दी पहली वड्डी खबर है, मोदी सरकार ने किसानां दीआं मन्नीआं इह मंगां, अंदोलन खत्म करन दी कीती अपील। तां दोस्तों, मोदी सरकार ने किसानां नूं प्रस्ताव भेज के अंदोलन खत्म करन दी अपील कीती है। सरकार ने दावा कीता कि किसानां दे सारे इतराज़ मन ले हन ते उहनां नूं दूर कीता जाएगा। ते तुहानूं दस दिए कि सरकार ने अपने प्रस्ताव दे विच इन्हां गल्लां नूं मन्नण लई तैयार है। नंबर एक, केंद्र सरकार MSP दे विच मौजूदा खरीद व्यवस्था दे संबंध विच लिखती भरोसा देवेगी। नंबर दो, केंद्र सरकार किसानां दे खेती कानूनां ते इतराज़ां ते खुले मन नाल विचार करन लई तैयार है। नंबर तीन, पराली वाले ऑर्डीनेंसां ते खड़े हुए इतराज़ दा भी हल कीता जाएगा। नंबर चार, मंडियां टुट्टण दे खादसे ते कानून दे विच सोध हो सकदी है ते सूबा सरकार निजी मंडियां दे रजिस्ट्रेशन दी व्यवस्था लागू कर सके। सूबा सरकार सैस जां होर च चार्ज ला सकदी है। नंबर पंज, पैन कार्ड अते आधार ते फसल खरीदे जाण दे खादसे विच सोध हो सकदी है। सूबा सरकार नूं इस तरह दे पंजीकरण लई नियम बनाउण दी सख्ती दित्ती जा सकदी है। इस दे नाल ही स्थानक हालात मुताबक सूबा सरकारां किसानां लई नियम बना सकदियां ने। कारपोरेट किसानां दीआं जमीनां ते कब्जा करन दे खदशे दे पहलां ही स्पष्ट सी, हुण भी स्पष्ट है कि किसान दी जमीन ते उगण वाली फसल ते कोई लोन नहीं लिया जा सकेगा। ते तुहानूं दस दईए कि इह उहो मंगां ने जो सरकार किसानां नूं अपने प्रस्ताव दे विच लिख के मन्नण लई तैयार होई है। ते अगली खबर है, किसानां ने भी सरकार दा इह प्रस्ताव ठुकराया, 12 दसंबर दे लई कर दित्ता वड्डा ऐलान। तां दोस्तो, तुहानूं दस दईए कि 3 नवें खेती कानूनां नूं रद्द करन दी मंग कर रहियां किसान जथेबंदियां ने सरकार दे प्रस्ताव नूं खारिज कर दित्ता है। किसान जथेबंदियां ने कहा कि जदों तक सरकार तिन्नां कानूनां नूं पूरी तरह वापस लैण दी मंग स्वीकार नहीं करदी, उदों तक उह अंदोलन जारी रखणगे ते इस नूं लैण दी मंग स्वीकार नहीं कर सकदे। उदों तक उहनां ने कहा कि असीं अंदोलन नूं जारी रखांगे, इस नूं होर तेज़ करांगे। उत्थे ही राहुल गांधी ने शरद पवार समेत होर 5 लीडरां ने राष्ट्रपति नाल मुलाकात करके खेती कानूनां नूं वापस लै जाण दी मंग कीती है। अगली खबर है, किसानां दा वड्डा ऐलान, संघर्ष चलदा रहेगा ते दिल्ली नूं पूरी तरह सील कीता जाएगा। तां दोस्तो, किसान लीडरां ने केंद्र सरकार दा प्रस्ताव रद्द करन तों बाद इस दे नाल ही संघर्ष तेज़ करन दा वी ऐलान कीता। किसानां ने दिल्ली अंदर ना दाखल होण दा फैसला कीता पर राजधानी नूं चुफेरियों के रह जाएगा। उत्तर प्रदेश ते राजस्थान नूं जाण वाले सारे राह सील कीते जाणगे। अगली खबर है, किसानां ने कीता वड्डा ऐलान, कानून वापस लेने ही पैने, जे सरकार जिद्दी आ तां असीं भी नहीं घट। तां दोस्तो, नवें खेती कानूनां नूं लै के केंद्र सरकार ने किसान जथेबंदियां नूं लिखती प्रस्ताव पेश कीता जिस खेती कानूनां दीआं कमियां नूं दूर करन दा भरोसा दवाया ते दूजे इस नाल किसानां वल्लों नरमी दा रुख नज़र नहीं आ रहा। किसानां दी सरकार तों सीधी मंग है कि उह खेती कानूनां नूं वापस करे। सरकार ने इस प्रस्ताव बारे किसानां ने कहा कि उन्हां नूं सिर्फ यही मंग है कि इन्हां खेती कानूनां नूं रद्द किया जाए। किसानां ने कहा कि जेकर सरकार जिद्दी है तां साडी भी यही मंग है कि उन्हां नूं कानून वापस ही लैने पैणगे। अगली खबर है, मोदी सरकार ने लिया वड्डा फैसला, नवी योजना नूं दित्ती मंजूरी, 22,810 करोड़ तों वध होणगे खर्चे। तां दोस्तो, तुहानूं दस दईए कि किसानी अंदोलन दे दरमियान मोदी सरकार ने वड्डा फैसला लिया ते सरकार वल्लों मंजूरी भी दे दित्ती गई है। केंद्रीय किरत मंत्री संतोष गंगावर ने मंत्री मंडल की बैठक तो बाद यह जानकारी दित्ती है। मंत्री मंडल ने 1 करोड़ डाटा सेंटर स्थापित करने नूं भी प्रवानगी दे दित्ती है। स्वय निर्भर भारत रुजगार योजना 1 अक्तूबर 2020 तो लागू मनिया जाएगा। सरकार इस दे लई 22,810 करोड़ रुपए तो ज़्यादा खर्च करेगी। मौजूदा वित्ती बरे विच इस दे 1,584 करोड़ रुपए खर्च किए जाएंगे। इस स्कीम दे विच 58.5 लाख कर्मचारियों नूं फायदा होगा। अगली खबर है, पंजाब दे विच बढ़ेगी ठंड, कई थावां ते मीह की संभावना, धुंद भी बढ़ेगी। तां दोस्तो, पंजाब दे विच आउंदे दिनां च मौसम दे विच वड्डी तब्दीली वेखण नूं मिलेगी। पहाड़ी इलाकियां दे विच लगातार पै रहे मीह ते बर्फबारी दे कारण पंजाब दे कई हिस्सों विच आउंदे 24 घंटे च ना सिर्फ ठंड बढ़ेगी सगों कई थावां ते मीह पैण दी भी संभावना है।
ਇਸ ਦੇ ਨਾਲ ਹੀ ਸਵੇਰ ਦੇ ਸਮੇਂ ਧੁੰਦ ਵਿੱਚ ਵੀ ਇਜਾਫਾ ਹੋਵੇਗਾ। ਦਿਨ ਦੇ ਵਿੱਚ ਪਾਰਾ ਹੇਠਾਂ ਡਿੱਗੇਗਾ, ਜਿਸ ਦੇ ਨਾਲ ਠੰਡ ਦੇ ਵਿੱਚ ਵਾਧਾ ਹੋਣ ਦੀ ਸੰਭਾਵਨਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਇਹ ਜਾਣਕਾਰੀ ਅਨੁਸਾਰ ਮੌਸਮ ਫਸਲਾਂ ਦੇ ਲਈ ਅਨੁਕੂਲ ਹੈ, ਫਸਲਾਂ 'ਤੇ ਇਸ ਦਾ ਕੋਈ ਮਾੜਾ ਪ੍ਰਭਾਵ ਨਹੀਂ ਹੋਵੇਗਾ। ਅਗਲੀ ਖਬਰ ਹੈ, ਕਿਸਾਨ ਅੰਦੋਲਨ ਦਾ ਸਾਥ ਦੇਣ ਦੇ ਲਈ ਅਨੋਖੀ ਪਹਿਲ। ਦਿੱਲੀ ਪ੍ਰਦਰਸ਼ਨ 'ਚ ਜਾਣ ਵਾਲੇ ਹਰ ਵਾਹਨ ਨੂੰ ਫ੍ਰੀ ਪੈਟਰੋਲ ਅਤੇ ਡੀਜ਼ਲ ਦੀ ਸੇਵਾ। ਤਾਂ ਦੋਸਤੋ, ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਹਰਿਆਣਾ ਬਾਰਡਰ 'ਤੇ ਖੇਤੀ ਕਾਨੂੰਨਾਂ ਦੇ ਖਿਲਾਫ਼ ਪੱਕਾ ਮੋਰਚਾ ਲਗਾਇਆ ਹੋਇਆ। ਇਹਨਾਂ ਕਿਸਾਨਾਂ ਦੇ ਸੰਘਰਸ਼ ਵਿੱਚ ਵੱਖ ਵੱਖ ਵਰਗਾਂ ਦੇ ਲੋਕ ਹਰ ਤਰ੍ਹਾਂ ਦੀ ਮਦਦ ਲਈ ਅੱਗੇ ਆ ਰਹੇ ਨੇ। ਇਸ ਦੇ ਤਹਿਤ ਬਟਾਲਾ ਜਲੰਧਰ ਮੁੱਖ ਮਾਰਗ 'ਤੇ ਇੱਕ ਸੰਸਥਾ ਦੇ ਵੱਲੋਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਵਾਲੇ ਹਰ ਰਾਹਗੀਰ ਨੂੰ ਫ੍ਰੀ ਪੈਟਰੋਲ ਅਤੇ ਡੀਜ਼ਲ ਦੀ ਸੇਵਾ ਦਿੱਤੀ ਜਾ ਰਹੀ ਹੈ। ਸੰਸਥਾ ਵੱਲੋਂ ਐਲਾਨ ਕੀਤਾ ਗਿਆ ਕਿ ਉਹਨਾਂ ਵੱਲੋਂ ਦਿੱਲੀ ਜਾਣ ਵਾਲੇ ਹਰ ਕਿਸੇ ਵਿਅਕਤੀ ਨੂੰ, ਭਾਵੇਂ ਉਹ ਟਰੈਕਟਰ ਹੋਵੇ ਜਾਂ ਫਿਰ ਗੱਡੀ, ਉਸ ਨੂੰ ਪੈਟਰੋਲ ਅਤੇ ਡੀਜ਼ਲ ਫ੍ਰੀ ਵਿੱਚ ਪਵਾਉਣ ਦਿੱਤਾ ਜਾਵੇਗਾ। ਅਗਲੀ ਖਬਰ ਹੈ, ਵਿਦਿਆਰਥੀਆਂ ਦੇ ਮੋਢਿਆਂ ਤੋਂ ਘਟਿਆ ਭਾਰ। ਸਿੱਖਿਆ ਮੰਤਰਾਲੇ ਵੱਲੋਂ ਨਵੀਂ ਬੈਗ ਨੀਤੀ ਜਾਰੀ। ਜਾਣੋ ਤੁਹਾਡੇ ਬੱਚੇ ਦਾ ਬਸਤਾ ਕਿੰਨਾ ਭਾਰੀ ਹੋਵੇਗਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਕੂਲ ਜਾਂਦੇ ਵਿਦਿਆਰਥੀਆਂ ਦੇ ਮੋਢਿਆਂ ਉੱਪਰ ਬਸਤੇ ਦੇ ਬੋਝ ਨੂੰ ਲੈ ਕੇ ਸਰਕਾਰ ਨੇ ਵੱਡਾ ਫੈਸਲਾ ਲਿਆ। ਸਰਕਾਰ ਨੇ ਨਵੀਂ ਸਕੂਲ ਬੈਗ ਪਾਲਿਸੀ 2020 ਜਾਰੀ ਕੀਤੀ ਹੈ। ਇਸ ਨੀਤੀ ਦੇ ਮੁਤਾਬਕ ਸਕੂਲੀ ਬੱਚਿਆਂ ਦੇ ਬਸਤੇ ਦਾ ਭਾਰ ਉਹਨਾਂ ਦੇ ਵਜ਼ਨ ਦੇ 10% ਤੋਂ ਵੱਧ ਨਹੀਂ ਹੋਣਾ ਚਾਹੀਦਾ। ਇਸ ਦੇ ਮੁਤਾਬਕ ਪਹਿਲੀ ਜਮਾਤ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦੇ ਬੈਗ ਦਾ ਔਸਤਨ ਭਾਰ 1.6 ਤੋਂ ਲੈ ਕੇ 2.2 ਕਿਲੋ ਤੈਅ ਕੀਤਾ ਗਿਆ, ਜਦੋਂ ਕਿ 12ਵੀਂ ਜਮਾਤ ਵਿੱਚ ਪੜ੍ਹਦੇ ਵਿਦਿਆਰਥੀਆਂ ਦਾ ਭਾਰ ਹੁਣ ਔਸਤਨ 3.5 ਤੋਂ 5 ਕਿਲੋ ਦੇ ਵਿਚਕਾਰ ਹੋਵੇਗਾ। ਉਸੇ ਸਮੇਂ ਪ੍ਰੀ ਪ੍ਰਾਇਮਰੀ ਵਿੱਚ ਪੜ੍ਹ ਰਹੇ ਬੱਚਿਆਂ ਲਈ ਕੋਈ ਬੈਗ ਨਹੀਂ ਹੋਣਗੇ। ਅਗਲੀ ਖਬਰ ਹੈ, ਨੌਕਰੀ ਪੇਸ਼ਾ ਲੋਕਾਂ ਨੂੰ ਵੱਡਾ ਝਟਕਾ। ਸਰਕਾਰ ਨੇ ਬਦਲੇ ਨਿਯਮ, ਘਟੇਗੀ ਤਨਖਾਹ। ਤਾਂ ਦੋਸਤੋ, ਰਿਪੋਰਟਾਂ ਦੇ ਮੁਤਾਬਕ ਕਰਮਚਾਰੀਆਂ ਦੀ ਟੈਕ ਹੋਮ ਸੈਲਰੀ ਨਵੇਂ ਵਿੱਤ ਸਾਲ ਤੋਂ ਘਟਣ ਦੀ ਉਮੀਦ ਹੈ। ਇਸ ਦੇ ਪਿੱਛੇ ਦਾ ਕਾਰਨ ਇਹ ਹੈ ਕਿ ਨਵੇਂ ਤਨਖਾਹ ਨਿਯਮਾਂ ਦੇ ਮੁਤਾਬਕ ਕਰਮਚਾਰੀਆਂ ਦੇ ਤਨਖਾਹ ਪੈਕੇਜ ਦਾ ਪੁਨਰਗਠਨ ਕੀਤਾ ਜਾਵੇਗਾ, ਜਿਸ ਕਾਰਨ ਟੈਕ ਹੋਮ ਸੈਲਰੀ ਘਟ ਸਕਦੀ ਹੈ। ਸੰਸਦ ਤੋਂ ਪਾਸ ਕੀਤਾ ਨਵਾਂ ਕੋਡ ਆਫ ਬੈਜਸ 2019 ਅਗਲੇ ਵਿੱਤੀ ਸਾਲ ਤੋਂ ਲਾਗੂ ਹੋ ਜਾਵੇਗਾ। ਅਗਲੀ ਖਬਰ ਹੈ, ਕਿਸਾਨ ਅੰਦੋਲਨ ਦੇ ਵਾਸਤੇ ਤੋਮਰ ਵੱਲੋਂ ਸਾਹ ਨੂੰ ਮੁਲਾਕਾਤ। ਤਾਂ ਦੋਸਤੋ, ਨਵੇਂ ਖੇਤੀ ਕਾਨੂੰਨਾਂ ਦੇ ਵਿੱਚ ਸੋਧ ਲਈ ਭੇਜੀ ਕੇਂਦਰ ਸਰਕਾਰ ਦੀ ਤਜਵੀਜ਼ ਨੂੰ ਕਿਸਾਨ ਆਗੂਆਂ ਦੇ ਵੱਲੋਂ ਰੱਦ ਕੀਤੇ ਜਾਣ ਦੇ ਮਗਰੋਂ ਖੇਤੀ ਮੰਤਰੀ ਨਰਿੰਦਰ ਸਿੰਘ ਤੋਮਰ ਨੇ ਅਗਲੇਰੀ ਰਣਨੀਤੀ ਘੜਨ ਲਈ ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕਰਨਗੇ। ਸੂਤਰਾਂ ਦੀ ਮੰਨੀਏ ਤਾਂ ਤੋਮਰ ਨੇ ਗ੍ਰਹਿ ਮੰਤਰੀ ਨਾਲ ਕੇਂਦਰ ਅਤੇ ਕਿਸਾਨਾਂ ਵਿਚਾਲੇ ਬਣੇ ਜਮੂਦ ਨੂੰ ਤੋੜਨ ਦੇ ਸੰਭਾਵੀ ਢੰਗ ਤਰੀਕੇ ਬਾਰੇ ਚਰਚਾ ਕੀਤੀ ਜਾਵੇਗੀ। ਇਸ ਮੌਕੇ ਰੇਲ, ਵਣਜ ਅਤੇ ਸਨਅਤ ਮੰਤਰੀ ਪਿਊਸ਼ ਗੋਇਲ ਵੀ ਮੌਜੂਦ ਹੋਣਗੇ। ਅਗਲੀ ਖਬਰ ਹੈ, ਕੌਮੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨੇ 34 CVI ਅਫਸਰਾਂ ਨੂੰ ਰਾਸ਼ਟਰਪਤੀ ਮੈਡਲ ਦਿੱਤੇ। ਤਾਂ ਦੋਸਤੋ, ਕੌਮੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨੇ ਕੌਮਾਂਤਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮੌਕੇ ਬਿਹਤਰੀਨ ਸੇਵਾਵਾਂ ਬਦਲੇ 34 CVI ਅਫਸਰਾਂ ਨੂੰ ਰਾਸ਼ਟਰਪਤੀ ਮੈਡਲ ਦੇ ਕੇ ਸਨਮਾਨਿਤ ਕੀਤਾ। ਅਗਲੀ ਖਬਰ ਹੈ, ਦੇਸ਼ ਦੇ ਵਿੱਚ ਕੋਰੋਨਾ ਮਰੀਜ਼ਾਂ ਦੀ ਗਿਣਤੀ 97 ਲੱਖ ਤੋਂ ਟੱਪੀ। ਪੰਜਾਬ ਦੇ ਵਿੱਚ 30 ਹੋਈਆਂ ਮੌਤਾਂ। ਤਾਂ ਦੋਸਤੋ, ਭਾਰਤ ਵਿੱਚ COVID-19 ਦੇ ਮਾਮਲੇ 32,080 ਨਵੇਂ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਕੁੱਲ ਮਰੀਜ਼ਾਂ ਦੀ ਗਿਣਤੀ 97,35,850 ਹੋ ਗਈ ਹੈ। ਕੇਂਦਰੀ ਸਿਹਤ ਮੰਤਰਾਲੇ ਵੱਲੋਂ ਜਾਰੀ ਕੀਤੇ ਤਾਜ਼ਾ ਅੰਕੜਿਆਂ ਦੇ ਅਨੁਸਾਰ ਬੀਤੇ 24 ਘੰਟਿਆਂ ਵਿੱਚ ਕੋਰੋਨਾ ਕਾਰਨ ਪੰਜਾਬ ਵਿੱਚ 30 ਮੌਤਾਂ ਸਣੇ 402 ਮੌਤਾਂ ਹੋਈਆਂ ਨੇ। ਇਸ ਤਰ੍ਹਾਂ ਦੇਸ਼ ਵਿੱਚ ਮਰਨ ਵਾਲਿਆਂ ਦਾ ਕੁੱਲ ਗਿਣਤੀ 1,41,360 ਹੋ ਗਈ ਹੈ। ਅਗਲੀ ਖਬਰ ਹੈ, ਨਵੇਂ ਖੇਤੀ ਕਾਨੂੰਨ ਤੁਰੰਤ ਰੱਦ ਕੀਤੇ ਜਾਣ ਹੁੱਡਾ। ਤਾਂ ਦੋਸਤੋ, ਕਾਂਗਰਸ ਨੇ ਅੱਜ ਕਿਹਾ ਕਿ ਉਹ ਖੇਤੀ ਖੇਤਰ ਵਿੱਚ ਸੁਧਾਰਾਂ ਖਿਲਾਫ਼ ਨਹੀਂ ਹੈ, ਪਰ ਇਹ ਜੋ 3 ਨਵੇਂ ਕਾਨੂੰਨ ਬਣਾਏ ਗਏ ਹਨ ਉਹ ਰਾਹੀ ਤੋਂ ਕੋਈ ਸੁਧਾਰ ਹੁੰਦਾ ਦਿਖਾਈ ਨਹੀਂ ਦਿੰਦਾ। ਇਸ ਲਈ ਉਹ ਮੰਗ ਕਰਦੇ ਨੇ ਕਿ ਸੰਸਦ ਦਾ ਵਿਸ਼ੇਸ਼ ਇਜਲਾਸ ਸੱਦ ਕੇ ਇਹ ਕਾਨੂੰਨ ਰੱਦ ਕੀਤੇ ਜਾਣ। ਕਾਂਗਰਸ ਦੇ ਸੀਨੀਅਰ ਆਗੂ ਅਤੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਇਸ ਦੇ ਬਾਰੇ ਬਿਆਨ ਦਿੱਤਾ। ਅਗਲੀ ਖਬਰ ਹੈ, ਸਾਲ 2020 ਦੇ ਵਿੱਚ ਭਾਰਤ ਨੇ $3.4 ਅਰਬ ਦੇ ਹਥਿਆਰ ਖਰੀਦ ਕੇ ਅਮਰੀਕਾ ਦੀ ਭਰੀ ਝੋਲੀ। ਤਾਂ ਦੋਸਤੋ, ਭਾਰਤ ਵੱਲੋਂ ਅਮਰੀਕਾ ਤੋਂ ਖਰੀਦੇ ਗਏ ਹਥਿਆਰਾਂ ਵਿੱਚ ਟਰੰਪ ਪ੍ਰਸ਼ਾਸਨ ਦੇ ਆਖਰੀ ਸਾਲ ਦੌਰਾਨ ਜ਼ਬਰਦਸਤ ਵਾਧਾ ਹੋਇਆ। ਅਧਿਕਾਰਤ ਅੰਕੜਿਆਂ ਦੇ ਅਨੁਸਾਰ ਇਹ ਸਾਲ 2020 ਦੇ ਵਿੱਚ $62 ਕਰੋੜ ਤੋਂ ਵੱਧ ਕੇ $3.4 ਅਰਬ ਹੋ ਗਈ ਹੈ। ਅਮਰੀਕੀ ਰੱਖਿਆ ਕਾਰਪੋਰੇਸ਼ਨ ਏਜੰਸੀ ਦੇ ਅਨੁਸਾਰ ਭਾਰਤ ਨੂੰ ਅਮਰੀਕੀ ਹਥਿਆਰਾਂ ਦੀ ਵਿਕਰੀ ਵਿੱਚ ਉਹ ਸਾਲ
ਅਜਿਹੇ ਸਮੇਂ ਆਇਆ ਜਦੋਂ 2020 ਦੇ ਵਿੱਚ ਅਮਰੀਕਾ ਤੋਂ ਦੂਜੇ ਦੇਸ਼ਾਂ ਨੂੰ ਹਥਿਆਰਾਂ ਦੀ ਕੁੱਲ ਵਿਕਰੀ ਘਟ ਕੇ 50.8 ਅਰਬ ਡਾਲਰ ਰਹਿ ਗਈ ਸੀ। ਅਮਰੀਕਾ ਨੇ 2019 ਦੇ ਵਿੱਚ 55.7 ਅਰਬ ਡਾਲਰ ਦੇ ਹਥਿਆਰ ਦੂਜੇ ਦੇਸ਼ਾਂ ਨੂੰ ਵੇਚੇ ਸਨ, ਜਦੋਂ ਕਿ 2017 ਦੇ ਵਿੱਚ ਇਹ ਅੰਕੜਾ 41.9 ਡਾਲਰ ਸੀ। ਅੰਕੜਿਆਂ ਦੇ ਅਨੁਸਾਰ ਸਾਲ 2020 ਦੇ ਵਿੱਚ USA ਦੇ ਹਥਿਆਰਾਂ ਦੇ ਵੱਡੇ ਖਰੀਦਦਾਰ ਭਾਰਤ ਨੇ ਸਾਲ 2019 ਦੇ ਵਿੱਚ 62 ਕਰੋੜ ਡਾਲਰ ਦੇ ਮੁਕਾਬਲੇ ਸਾਲ 2020 ਦੇ ਵਿੱਚ 3.4 ਅਰਬ ਡਾਲਰ ਦੇ ਹਥਿਆਰ ਖਰੀਦੇ ਨੇ। ਅਗਲੀ ਖਬਰ ਹੈ, PAU ਦੇ ਵਿਗਿਆਨੀਆਂ ਨੇ ਕੇਂਦਰੀ ਮੰਤਰੀ ਕੋਲੋਂ ਅਵਾਰਡ ਲੈਣ ਤੋਂ ਕੀਤੀ ਨਾਂਹ, ਖੇਤੀ ਕਾਨੂੰਨ ਵਾਪਸ ਲੈਣ ਦੀ ਕੀਤੀ ਮੰਗ। ਤਾਂ ਦੋਸਤੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੁੱਖ ਵਿਗਿਆਨੀ ਬਰਿੰਦਰਪਾਲ ਸਿੰਘ ਨੇ ਕਿਸਾਨ ਵਿਰੋਧ ਪ੍ਰਦਰਸ਼ਨ ਦੀ ਹਮਾਇਤ ਕਰਦਿਆਂ ਮੋਦੀ ਸਰਕਾਰ ਦੇ ਮੰਤਰੀ ਦੇ ਹੱਥੋਂ ਅਵਾਰਡ ਲੈਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖਿਆ ਅਤੇ ਉਹਨਾਂ ਨੇ ਖੇਤੀਬਾੜੀ ਕਾਨੂੰਨ ਵਾਪਸ ਲੈਣ ਦੀ ਵੀ ਮੰਗ ਕੀਤੀ ਹੈ। ਬਰਿੰਦਰਪਾਲ ਸਿੰਘ ਨੇ ਪੱਤਰ ਦੇ ਸ਼ੁਰੂ ਵਿੱਚ ਲਿਖਿਆ ਕਿ ਪ੍ਰਧਾਨ ਮੰਤਰੀ, ਮੈਂ ਨਾ ਤਾਂ ਇੱਕ ਲੀਡਰ ਹਾਂ ਅਤੇ ਨਾ ਹੀ ਇਕੱਤਵਾਦੀ। ਮੈਂ ਤੁਹਾਨੂੰ ਵਿਵਾਦਪੂਰਨ ਖੇਤੀਬਾੜੀ ਕਾਨੂੰਨਾਂ ਨੂੰ ਪੂਰੀ ਤਰ੍ਹਾਂ ਵਾਪਸ ਲੈਣ ਦੀ ਅਪੀਲ ਕਰਦਾ, ਜਿਸ ਨਾਲ ਕਿਸਾਨਾਂ ਨੂੰ ਠੇਸ ਪਹੁੰਚੀ ਹੈ। ਉਹਨਾਂ ਨੇ ਅੱਗੇ ਲਿਖਿਆ ਕਿ ਨਾ ਮੈਂ ਕਿਸੇ ਸਰਕਾਰੀ ਅਧਿਕਾਰੀ ਜਾਂ ਮੰਤਰੀ ਦੇ ਹੱਥੋਂ ਕੋਈ ਪੁਰਸਕਾਰ ਨਹੀਂ ਲੈ ਸਕਦਾ, ਕਿਉਂਕਿ ਕੇਂਦਰ ਸਰਕਾਰ ਵੱਲੋਂ ਸ਼ਾਂਤਮਈ ਢੰਗ ਨਾਲ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਇਹ ਵੇਖ ਕੇ ਬਹੁਤ ਦੁੱਖ ਹੋਇਆ ਕਿ ਮੀਡੀਆ ਦਾ ਇੱਕ ਹਿੱਸਾ ਸਾਡੇ ਅੰਨਦਾਤਾ ਨੂੰ ਅੱਤਵਾਦੀ ਕਹਿ ਰਿਹਾ ਹੈ। ਅਗਲੀ ਖਬਰ ਹੈ, ਕਿਸਾਨਾਂ ਦੇ ਵੱਲੋਂ ਪ੍ਰਸਤਾਵਿਤ 7 ਸੋਧਾਂ ਨੂੰ ਰੱਦ ਕਰਨਾ ਮੰਦਭਾਗਾ ਹੈ, ਅਸ਼ਵਨੀ ਸ਼ਰਮਾ। ਤਾਂ ਦੋਸਤੋ, ਪੰਜਾਬ ਭਾਜਪਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਸਾਨ ਨੇਤਾਵਾਂ ਵੱਲੋਂ ਟੀਨ ਖੇਤੀਬਾੜੀ ਕਾਨੂੰਨਾਂ ਦੇ ਪ੍ਰਸਤਾਵਿਤ ਸੋਧਾਂ ਨੂੰ ਰੱਦ ਕਰਨਾ ਬਹੁਤ ਮੰਦਭਾਗਾ ਦੱਸਿਆ, ਜਿਸ ਦੀ ਕੇਂਦਰ ਸਰਕਾਰ ਨੇ ਪੇਸ਼ਕਸ਼ ਕੀਤੀ ਸੀ। ਉਹਨਾਂ ਨੇ ਕਿਹਾ ਕਿ ਕੇਂਦਰ ਨੇ ਪ੍ਰਸਤਾਵਿਤ ਸੋਧਾਂ ਵਿੱਚ MSP ਅਤੇ ਮੰਡੀਆਂ ਬਾਰੇ ਕਿਸਾਨਾਂ ਦੀਆਂ ਸਾਰੀਆਂ ਵੱਡੀਆਂ ਚੇਤਾਵਾਂ ਦਾ ਹੱਲ ਕੀਤਾ, ਜਿਨ੍ਹਾਂ ਨੂੰ ਕਿਸਾਨਾਂ ਨੂੰ ਸਨਮਾਨ ਨਾਲ ਸਵੀਕਾਰ ਲੈਣਾ ਚਾਹੀਦਾ ਸੀ। ਅਗਲੀ ਖਬਰ ਹੈ, ਪ੍ਰਸਿੱਧ ਲੇਖਕ ਅਤੇ ਕਵੀ ਮੰਗਲੇਸ਼ ਡਬਰਾਲ ਦਾ ਹੋਇਆ ਦੇਹਾਂਤ। ਤਾਂ ਦੋਸਤੋ, ਪ੍ਰਸਿੱਧ ਹਿੰਦੀ ਲੇਖਕ ਅਤੇ ਕਵੀ ਮੰਗਲੇਸ਼ ਡਬਰਾਲ ਦੀ ਕਾਰਡਿਕ ਅਰੈਸਟ ਕਾਰਨ ਮੌਤ ਹੋ ਗਈ ਹੈ। ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਸੀ। ਉਹ ਗਾਜ਼ੀਆਬਾਦ ਦੇ ਬਸੁੰਦਰਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਸੀ। ਬਾਅਦ ਵਿੱਚ ਜਦੋਂ ਉਹਨਾਂ ਦੀ ਹਾਲਤ ਵਿਗੜ ਗਈ ਤਾਂ ਉਹਨਾਂ ਨੂੰ ਏਮਜ਼ ਦੇ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਨੂੰ ਏਮਜ਼ ਦੇ ਵਿੱਚ ਉਹਨਾਂ ਨੇ ਆਪਣਾ ਆਖਰੀ ਸਾਹ ਲਿਆ। ਅਗਲੀ ਖਬਰ ਹੈ, ਕਰਨਾਟਕਾ ਦੇ ਵਿਧਾਨ ਸਭਾ ਵਿੱਚ ਗਊ ਹੱਤਿਆ ਵਿਰੋਧੀ ਬਿੱਲ ਹੋਇਆ ਪਾਸ। ਤਾਂ ਦੋਸਤੋ, ਕਰਨਾਟਕਾ ਦੀ BJP ਸਰਕਾਰ ਨੇ ਰਾਜ ਵਿਧਾਨ ਸਭਾ ਵਿੱਚ ਗੜਬੜ ਦੇ ਵਿਚਕਾਰ ਗਊ ਹੱਤਿਆ ਵਿਰੋਧੀ ਬਿੱਲ ਪੇਸ਼ ਕੀਤਾ। ਇਸ ਬਿੱਲ ਨੂੰ ਪਹਿਲਾਂ ਮੁੱਖ ਮੰਤਰੀ BS ਯੇਦੀਯੁਰੱਪਾ ਦੀ ਅਗਵਾਈ ਵੱਲੋਂ ਸੱਤਾਧਾਰੀ ਭਾਜਪਾ ਸਰਕਾਰ ਨੇ ਪੇਸ਼ ਕੀਤਾ ਸੀ। BJP ਸੂਤਰਾਂ ਨੇ ਦੱਸਿਆ ਕਿ ਕਰਨਾਟਕਾ ਕੈਟਲ ਸਲਟਰ ਪ੍ਰੀਵੈਂਸ਼ਨ ਐਂਡ ਪ੍ਰੋਟੈਕਸ਼ਨ ਬਿੱਲ 2020 ਦੇ ਤਹਿਤ ਰਾਜ ਵਿੱਚ ਗਊ ਹੱਤਿਆ 'ਤੇ ਮੁਕੰਮਲ ਪਾਬੰਦੀ ਦਾ ਪ੍ਰਬੰਧ ਕੀਤਾ ਗਿਆ। ਅਗਲੀ ਖਬਰ ਹੈ, ਕਿਸਾਨ ਜਥੇਬੰਦੀਆਂ ਦੇ ਸਖ਼ਤ ਫੈਸਲੇ ਬਾਰੇ ਪੂਰੇ ਮੁਲਕ ਵਿੱਚ ਧਰਨੇ, ਟੋਲ ਪਲਾਜ਼ੇ ਫ੍ਰੀ, ਭਾਜਪਾ ਆਗੂਆਂ ਦੀ ਘੇਰਾਬੰਦੀ। ਤਾਂ ਦੋਸਤੋ, ਕੇਂਦਰ ਸਰਕਾਰ ਦਾ ਸੋਧ ਪ੍ਰਸਤਾਵ ਠੁਕਰਾਉਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਸਖ਼ਤ ਫੈਸਲੇ ਲੈ ਲਏ ਨੇ। ਇਸ ਦੇ ਨਾਲ ਹੀ ਐਲਾਨ ਕੀਤਾ ਗਿਆ ਕਿ 14 ਦਸੰਬਰ ਤੋਂ ਸਾਰੇ ਦੇਸ਼ ਵਿੱਚ ਧਰਨੇ ਦਿੱਤੇ ਜਾਣਗੇ। ਜਥੇਬੰਦੀਆਂ ਨੇ ਕਿਹਾ ਕਿ ਉਹ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਲਈ ਤੱਕ ਸੰਘਰਸ਼ ਜਾਰੀ ਰੱਖਣਗੀਆਂ। ਸਾਰੇ ਸੂਬਿਆਂ ਵਿੱਚ ਧਰਨੇ ਹੋਣਗੇ ਅਤੇ 12 ਦਸੰਬਰ ਨੂੰ ਮੁਲਕ ਦੇ ਸਾਰੇ ਟੋਲ ਪਲਾਜ਼ਿਆਂ ਨੂੰ ਫ੍ਰੀ ਕਰ ਦਿੱਤਾ ਜਾਵੇਗਾ। ਰਾਜਾਂ ਦੇ DC ਦੇ ਦਫ਼ਤਰਾਂ ਨੂੰ ਘੇਰਿਆ ਜਾਵੇਗਾ, ਦਿੱਲੀ ਨੂੰ ਚੁਫੇਰੇ ਤੋਂ ਘੇਰਾ ਪਾਇਆ ਜਾਵੇਗਾ ਅਤੇ ਦਿੱਲੀ ਚੱਲੋ ਦਾ ਨਾਰਾ ਵੀ ਦਿੱਤਾ ਜਾਵੇਗਾ। ਅਗਲੀ ਖਬਰ ਹੈ, ਸੋਧਾ ਨਾ ਮਨਜ਼ੂਰ, ਕਾਨੂੰਨ ਰੱਦ ਕਰਵਾਏ ਬਿਨਾਂ ਪਿੱਛੇ ਨਹੀਂ ਹਟਾਂਗੇ, ਕਿਸਾਨ ਜਥੇਬੰਦੀਆਂ ਦਾ ਵੱਡਾ ਫੈਸਲਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਕਿਸਾਨ ਮੋਰਚੇ ਵਿੱਚ ਡਟੀਆਂ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਉਹ ਸਰਕਾਰ ਵੱਲੋਂ ਖੇਤੀ ਕਾਨੂੰਨਾਂ ਵਿੱਚ ਸੋਧ ਕਰਨ ਲਈ ਭੇਜੇ ਪ੍ਰਸਤਾਵ ਨੂੰ ਨਾ ਮਨਜ਼ੂਰ ਕਰਦੇ ਹਨ। ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਜਿਨ੍ਹਾਂ ਤਿੰਨੇ ਕਾਨੂੰਨਾਂ ਨੂੰ ਰੱਦ ਨਹੀਂ ਹੁੰਦੇ ਉਹਨਾਂ ਚਿਰ ਉਹ ਮੋਰਚੇ ਤੋਂ ਪਿੱਛੇ ਨਹੀਂ ਹਟਣਗੇ। ਅਤੇ ਦੋਸਤੋ, ਇਹ ਸੀ ਅੱਜ ਸਵੇਰ ਦੀਆਂ ਤਾਜ਼ਾ ਅਤੇ ਮੁੱਖ ਵੱਡੀਆਂ ਖਬਰਾਂ। ਤੁਸੀਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਬਣੇ ਬੈਲ ਨੂੰ ਵੀ ਦਬਾ ਦਿਓ, ਜਿਸ ਨਾਲ ਤੁਹਾਨੂੰ ਇਸੇ ਤਰ੍ਹਾਂ ਦੀਆਂ ਆਉਣ ਵਾਲੀਆਂ ਨਵੀਆਂ ਅਤੇ ਤਾਜ਼ਾ ਖਬਰਾਂ ਦਾ ਸਭ ਤੋਂ ਪਹਿਲਾਂ ਪਤਾ ਲੱਗਦਾ ਰਹੂਗਾ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦਾ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।